ਤੁਹਾਨੂੰ ਇੱਧਰ ਦੱਸ ਗਏ ਸਾਰੇ ਪਾਸੇ ਹੜ੍ਹ ਦੇ ਬਹੁਤ ਬੁਰੇ ਹਾਲਾਤ ਹੋ ਚੁੱਕੇ ਨੇ ਜੀ। ਉਹ ਕਿੱਦਾਂ ਕੋਈ ਫਸਿਆ ਫੁਸਿਆ ਨਹੀਂ ਬੰਦਾ ਤੇਰਾ? ਆ ਦੇਖ ਲਓ ਜੀ ਸਾਰੇ ਪਿੰਡ ਦੇ ਵਿੱਚ ਲਗਭਗ ਖੇਤਾਂ ਦੇ ਵਿੱਚ ਪਾਣੀ ਆ ਚੁੱਕਾ। ਸਾਰੇ ਲੋਕ ਉਧਰ ਨੂੰ ਜਾਣ ਰਹੇ ਨੇ ਸਾਰੇ ਪਾਸੇ, ਬਹੁਤ ਦੂਰ ਦੂਰ ਤੱਕ ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ ਜੀ। ਤੇ ਆ ਖੇਤਾਂ ਦੇ ਵਿੱਚ ਪਾਣੀ ਪਾਣੀ ਪਿਆ ਜੀ ਸਾਰੇ ਪਾਸੇ। ਦੂਜੇ ਮੋਟਾ ਆ ਓਏ ਡਰਾਮੇ ਕਰੀ ਬੱਬੀ ਮੋਟਾ ਏਦਾਂ ਕਰ ਇਹ ਆ ਕੈਂਚੀ ਮੰਗਾਈ ਉਹਦਾ ਮੈਂ ਫਲੋਰੋਂ ਚਾਰ ਕੈਂਚੀਆਂ ਮੰਗਾਈਆਂ ਕੋਈ ਚੱਕਰ ਨਹੀਂ। ਆ ਇੱਧਰ ਲੋਕ ਆਪਣੀ ਤੂੜੀ ਬਚਾਉਂਦੇ ਹੋਏ ਸਾਰੇ ਪਾਸੇ ਕਰ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਖੇਤਾਂ ਦੇ ਵਿੱਚ ਬਹੁਤ ਦੂਰ ਦੂਰ ਤੱਕ ਪਾਣੀ ਆ ਚੁੱਕਿਆ ਹੈ। ਬਜ਼ੁਰਗੋ ਕਿੰਨਾ ਕੁ ਨੁਕਸਾਨ ਹੋ ਗਿਆ ਇੱਧਰ ਬਈ? ਕਿੱਥੇ ਤੱਕ ਪਾਣੀ ਹੈ ਜੀ? ਅੱਛਾ ਆਹ ਦੇਖ ਸਕਦੇ ਹੋ ਤੁਸੀਂ ਪੂਰੇ ਫਲੋਰ ਏਰੀਆ ਦੇ ਵਿੱਚ ਮੀਓਵਾਲ ਪਿੰਡ ਹੈ। ਮੀਓਵਾਲ ਪਿੰਡ ਦੇ ਵਿੱਚ ਬਹੁਤ ਜ਼ੋਰ ਨਾਲ ਪਾਣੀ ਆਇਆ ਜੀ ਇੱਧਰ, ਤੇ ਕਾਫੀ ਜ਼ਿਆਦਾ ਨੁਕਸਾਨ ਦੀ ਸ਼ੰਕਾ ਇੱਥੇ ਹੈਗੀ ਆ। ਸਾਰੇ ਲੋਕ ਆਪੋ ਆਪਣੇ ਟਰਾਲੀਆਂ ਲੱਦ ਕੇ ਕਰ ਰਹੇ ਨੇ। ਤੇ ਇੱਧਰ ਬਜ਼ੁਰਗ ਨੇ। ਬਜ਼ੁਰਗ ਕਿੰਨਾ ਕੁ ਨੁਕਸਾਨ ਹੋ ਗਿਆ ਬਜ਼ੁਰਗੋ ਇੱਥੇ? ਨੁਕਸਾਨ ਹੀ ਆਣ ਇੱਧਰੋਂ ਕਿੰਨੀ ਕੁ ਦੂਰ ਤੱਕ ਪਾਣੀ ਆ ਗਿਆ ਇੱਧਰ? ਫਲੋਰ ਤੱਕ। ਅੱਛਾ ਫਲੋਰ ਤੱਕ ਸਾਰਾ ਹੀ ਆ। ਜਿਹੜਾ ਤਲਮਨ ਰੋਡ ਜਿਹੜਾ ਬੰਦ ਹੋ ਗਿਆ ਜਾਂ ਕਿਵੇਂ ਚੱਲਦਾ ਜੀ? ਬੰਦ ਹੋ ਜਾਣਾ ਬਸ ਮਿੰਟ ਤੱਕ। ਅੱਛਾ ਇੱਧਰ ਕੋਈ ਹੋਰ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ? ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਜੀ? ਹਜੇ ਪਾਣੀ ਦਾ ਥੋੜਾ ਆਉਂਦਾ ਹਜੇ ਆ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਕਿੰਨੀ ਤੇਜ਼ੀ ਨਾਲ ਵੱਧ ਰਿਹਾ ਆ ਖੇਤਾਂ ਦੇ ਵਿੱਚ, ਤੇ ਬਹੁਤ ਤੇਜ਼ੀ ਨਾਲ ਪਾਣੀ ਆ ਰਿਹਾ ਇੱਧਰ। ਤੇ ਤੁਸੀਂ ਭਾਈ ਪਲੀਜ਼ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਵੀ ਸਾਰੇ ਲੋਕ ਆਪਣੇ ਹਾਈ ਅਲਰਟ ਤੇ ਰਹਿਣ। ਵੀ ਕਦੇ ਵੀ ਕਿਸੇ ਤਰੀਕੇ ਦੀ ਕੋਈ ਵੀ ਆਪਦਾ ਹੁੰਦੀ ਹੈ ਤਾਂ ਸਾਰੇ ਲੋਕ ਇਕੱਠੇ ਹੋ ਕੇ ਤੇ ਇਹਨਾਂ ਨਾਲ ਲੋਕਾਂ ਨਾਲ ਜੁੜਨ ਦੀ ਕੋਸ਼ਿਸ਼ ਕਰਿਓ। ਸਾਡਾ ਹੈਲਪਲਾਈਨ ਨੰਬਰ ਵੀ ਇਹਨਾਂ ਦੇ ਉੱਪਰ ਮੌਜੂਦ ਹੈ। ਵੀ ਕੋਈ ਵੀ ਨੰਬਰ 'ਤੇ ਤੁਹਾਨੂੰ ਕਿਸੇ ਚੀਜ਼ ਦੀ ਹੈਲਪ ਦੀ ਲੋੜ ਹੋਵੇ ਸਾਨੂੰ ਇਹਨਾਂ ਨੰਬਰ ਨਾਲ ਸਾਨੂੰ ਸੰਪਰਕ ਕਰ ਸਕਦੇ ਹੋ ਜੀ। ਤੇ ਆਓ ਤੁਹਾਨੂੰ ਹੁਣ ਕੁਝ ਅੱਗੇ ਲੈ ਕੇ ਜਾਂਦੇ ਹਾਂ, ਥੋੜ੍ਹਾ ਜਿਹਾ ਅੱਗੇ ਦਿਖਾਉਂਦੇ ਹਾਂ। ਬਹੁਤ ਜਾ ਕੇ ਮਾਰ ਉਹ ਸਿਰੇ ਦੇ ਕਿੱਦਾਂ ਕਰਦਾ ਪਾਣੀ। ਤੇ ਆ ਪਾਣੀ ਦੇ ਵਿੱਚ ਹੁਣ ਦੇਖ ਲਓ ਕਿੰਨੇ ਲੋਕ ਵਿਚਾਰੇ ਆ ਰਹੇ ਨੇ ਇੱਧਰੋਂ। ਆ ਦੇਖੋ ਬਾਈ ਹੁਣੀ ਆਪਣੇ ਤੂੜੀਆਂ ਸਾਂਭ ਰਹੇ ਨੇ, ਤੇ ਸਾਰੇ ਆ ਲੋਕ ਆਪਣਾ ਸਮਾਨ ਸਾਂਭ ਕੇ ਇੱਥੋਂ ਨਿਕਲਣ ਦੀ ਕੋਸ਼ਿਸ਼ ਕਰ ਰਹੇ ਨੇ ਇੱਧਰੋਂ। ਆਇਆ ਬਾਈ ਮਿੰਟੋ ਮਿੰਟ ਭਰ ਗਿਆ। ਆ ਸਾਰੇ ਲੋਕ ਹੁਣ ਇੱਧਰੋਂ ਵਾਪਸ ਮੁੜ ਰਹੇ ਨੇ ਜੀ। ਪਾਣੀ ਦੇ ਵਿੱਚ ਘੱਟੋ ਘੱਟ ਵੀ ਪੈਰ ਡੁੱਬ ਚੁੱਕੇ ਨੇ ਸਾਰੇ, ਤੇ ਇੰਨਾ ਕੁ ਪਾਣੀ ਵੱਧ ਚੁੱਕਿਆ ਆ। ਤੇ ਲਗਭਗ ਕਹਿੰਦੇ ਨੇ 1988 ਤੋਂ ਬਾਅਦ ਅੱਜ ਸਭ ਤੋਂ ਬੱਤਰ ਹਾਲਾਤ ਇਸ ਏਰੀਏ ਦੇ ਹੋਏ ਨੇ। ਕਦੀ ਇਸ ਏਰੀਏ 'ਚ ਪਾਣੀ ਦੀ ਮਾਰ ਬਹੁਤ ਘੱਟ ਪਈ ਹੈ, ਪਰ ਅੱਜ ਸਭ ਤੋਂ ਜ਼ਿਆਦਾ ਮਾਰ ਇਸ ਏਰੀਏ ਦੇ ਵਿੱਚ ਪੈ ਰਹੀ ਹੈ ਜੀ। ਤੇ ਇਹ ਪਾਣੀ ਵੱਧ ਤੋਂ ਵੱਧ ਰਿਹਾ ਹੈ ਜੀ। ਤੁਹਾਨੂੰ ਹੁਣ ਥੋੜੇ ਅੱਗੇ ਹੋਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿੰਨੇ ਹਾਲਾਤ ਬੁਰੇ ਨੇ ਇੱਥੇ ਪਾਣੀ ਦੇ ਵਿੱਚ। ਆ ਦੇਖ ਲਓ ਜੀ ਪਾਣੀ ਆ ਰੋਡ ਦੇ ਉੱਤੇ ਹੈ ਜੀ। ਲਗਭਗ ਅੱਧੇ ਆਪਣੇ ਪੈਰ ਡੁੱਬ ਚੁੱਕੇ ਨੇ, ਤੇ ਮਿੰਟ ਤੇ ਪਾਣੀ ਅੱਗੇ ਵੱਧ ਰਿਹਾ ਜੀ। ਵੀਰੇ ਇੱਥੇ ਬੰਦ ਟੁੱਟਾ ਕਿੱਥੇ ਸੀਗਾ? ਇਹਦਾ ਭੋਲੇਵਾਲ ਤੋਂ ਟੁੱਟਾ। ਭੋਲੇਵਾਲ ਤੋਂ ਟੁੱਟਾ ਹੋਇਆ। ਤੇ ਕਿੰਨਾ ਕਿ ਇੱਧਰਲੇ ਪਾਸੋਂ ਨੁਕਸਾਨ ਹੋ ਚੁੱਕਾ? ਕਿੰਨੇ ਕੁ ਘਰਾਂ ਦੇ ਵਿੱਚ ਪਾਣੀ ਜਾ ਚੁੱਕਿਆ ਇੱਧਰ?
ਤਾਂ ਬਹੁਤ ਜਿੰਨੇ ਘਰ ਸੀ ਸਾਰਿਆਂ 'ਚ ਬੜਿਆ ਪਾਣੀ ਜੀ। ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ ਇੱਥੇ ਹੁਣ ਇੱਧਰ ਫਸਲਾਂ ਦਾ ਤਾਂ ਲਗਭਗ ਦੇਖੀ ਨਹੀਂ ਗਈਆਂ ਸਾਰੇ ਪਾਸੇ। ਤਬਾਹੀ ਹੋ ਗਈਆਂ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ? ਇਹ ਹਜੇ ਭਾਜੀ ਪਤਾ ਨਹੀਂ ਭਾਜੀ, ਕਹਿ ਨਹੀਂ ਸਕਦੇ। ਅੱਛਾ, ਇਹ ਚੰਨੀ ਆਪਣੇ ਆਪ ਕਿਸੇ ਤਰੀਕੇ ਨਾਲ ਕੋਈ ਇੱਥੇ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਆਈ ਹੈ? ਪ੍ਰਸ਼ਾਸਨ ਵੱਲੋਂ ਕੋਈ ਲੋਕ ਆਏ ਨੇ ਜਿਹੜੇ ਲੋਕ ਸਾਹਮਣੇ ਵਾਲੇ ਇਹਨਾਂ ਨੂੰ ਦੇਖਣ ਵਾਸਤੇ? ਹਜੇ ਤੱਕ ਤਾਂ ਕੋਈ ਨਹੀਂ ਆਇਆ ਜੀ ਇੱਥੇ। ਅੱਛਾ, ਆਪੇ ਕੱਢਦੇ ਆਪੇ ਸਭ ਲੋਕ ਹੀ ਪਿੰਡ ਦੇ ਆ, ਭਾਈ ਭਰਾ ਸੱਜਣ ਮਿੱਤਰ ਉਹ ਇੱਕ ਦੂਜੇ ਦੀ ਹੈਲਪ ਕਰਦੇ। ਚੱਕ ਕੇ ਲਗਾਵੇ ਅੱਛਾ, ਕੋਈ ਨਹੀਂ ਇੱਥੇ ਕੋਈ ਹੈਲਪ ਨਹੀਂ ਕਰ ਰਿਹਾ ਕੋਈ? ਹਾਂਜੀ ਕੁੱਤੇ ਗਾਤੇ ਇੱਥੇ ਜਿਹੜੇ ਗੱਲ ਕਰ ਰਹੇ ਸੀ ਐਨਡੀਆਰਐਫ ਵਾਲੇ ਸੀਗੇ ਵੀ ਟੀਮਾਂ ਲੈ ਕੇ ਆਉਣਗੇ, ਤੇ ਕੋਈ ਇੱਥੇ ਤੱਕ ਕੋਈ ਨਹੀਂ ਪਹੁੰਚੀ। ਹਜੇ ਤੱਕ ਤਾਂ ਕੋਈ ਨਹੀਂ ਪਹੁੰਚਿਆ। ਤੇ ਇੱਧਰ ਤੁਹਾਨੂੰ ਇੱਧਰ ਕੋਈ ਪਤਾ ਹੈਗਾ ਵੀ ਇੱਧਰ ਕੋਈ ਵਾਕਈ ਲੋਕ ਨਿਕਲ ਚੁੱਕੇ ਨੇ ਕਿ ਫਸਿਆ ਫੁਸੇ ਤੇ ਨਹੀਂ ਲੋਕ ਇੱਧਰ? ਨਹੀਂ ਇਹ ਨਹੀਂ ਹਲੇ ਆ ਗਏ ਸਾਰੇ ਜੀ। ਅੱਛਾ, ਲਗਭਗ ਸਾਰੇ ਆਪਾਂ ਸੁਰੱਖਿਅਤ ਥਾਵਾਂ ਤੇ ਆ ਚੁੱਕੇ ਨੇ। ਸਮਝ ਆ ਗਿਆ ਜੀ। ਓਕੇ ਜੀ। ਤੇ ਹੁਣ ਉਧਰ ਬੰਨਣ ਵਾਲੇ ਪਾਸੇ ਕੋਈ ਬੰਨਣ ਦੀ ਕੋਈ ਹੈਲਪ ਕੀਤੀ ਜਾ ਰਹੀ, ਕਿਸੇ ਪਾਸੇ ਬੰਨਣ ਦੀ ਕੋਸ਼ਿਸ਼ ਕਿ ਨਹੀਂ ਅਜੇ? ਨਹੀਂ ਅਜੇ ਤਾਂ ਕੋਈ ਪਤਾ ਨਹੀਂ ਜੀ। ਤੇ ਕਿ ਲਗਭਗ ਹਜੇ ਆਉਣ ਵਾਲੇ ਟਾਈਮ ਦੇ ਵਿੱਚ ਹਾਲਾਤ ਕਾਫੀ ਹੋਰ ਬੱਤਰ ਹੋ ਸਕਦੇ ਆ। ਹੋ ਸਕਦੇ ਜੀ। ਲਓ ਜੀ, ਤੁਹਾਨੂੰ ਹੋਰ ਥੋੜੇ ਜਿਹਾ ਅੱਗੇ ਹਾਲਾਤ ਦਿਖਾਉਣੇ ਆ। ਤੇ ਵੀ ਬਹੁਤ ਬੁਰੇ ਹਾਲਾਤ ਹੋ ਗਏ ਜੋ ਨਾ। ਬਾਈ ਜੀ ਨਾਲ ਗੱਲ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ। ਬਾਈ ਜੀ ਕੀ ਹਾਲਾਤ ਨੇ ਇੱਧਰ, ਕੁਝ ਦੱਸੋ। ਹਾਲਾਤ ਭਾਜੀ ਬਹੁਤ ਜ਼ਿਆਦਾ ਮਾਰੇ ਆ। ਦੁਨੀਆ ਫਸਲਾਂ ਜ਼ਿਮੀਂਦਾਰਾਂ ਦੀਆਂ ਸਭ ਤਬਾਹ ਹੋ ਗਿਆ। ਜੋ ਗਰੀਬ ਬੰਦੇ ਕਿਤੇ ਪਾਣੀ ਆ ਸਾਰਿਆਂ ਦੇ ਘਰਾਂ ਦੇ ਬਹੁਤ ਹਾਲਾਤ ਨੇ। ਭਰੀ ਜਾਂਦਾ ਵੱਧਦਾ। ਤੇ ਤੁਹਾਡੀ ਵੀ ਫਸਲ ਏਸੀ ਇਹਨਾਂ ਵਿੱਚ ਹੀ ਆਈ ਹੋਈ ਹੈ ਜਾਂ ਕਿਵੇਂ? ਸਾਡੇ ਵੀ ਇਸ ਬੰਦੇ ਲੱਗ ਭਾਜੀ ਪਾਣੀ ਬਹੁਤ ਸਪੀਡ ਆ। 6.5 ਕਿੱਲੇ ਆ ਇੱਥੇ। ਅੱਛਾ, ਤੇ ਇਧਰ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਦੀ ਕੁਝ ਆਈ ਹੈ ਹਜੇ ਤੋਂ? ਕੋਈ ਆਸ ਕੇ ਨਹੀਂ ਹੈ ਜੀ? ਵੱਲੋਂ ਜੀ ਉਧਰਲੀ ਸਾਈਡ ਤੇ ਆਏ ਹੋਏ ਆ। ਅੱਛਾ ਜੀ। ਪਰ ਪ੍ਰਸ਼ਾਸਨ ਇੰਨਾ ਢਿੱਲਾ ਆ। ਉਹ ਹੁਣ ਉੱਥੇ ਸਾਰੀ ਪਿੰਡ ਦੀ ਪੰਚਾਇਤ ਵੀ ਇਕੱਠੀ ਹੋਈ ਆ, ਸਾਰੇ ਉੱਥੇ ਗਏ ਹੋਏ ਆ। ਉਹ ਕਹਿੰਦੇ ਸਾਡੇ ਕੋਲ ਕਿਸ਼ਤੀਆਂ ਵੀ ਉਹਨੇ ਲਿਆਂਦੀਆਂ ਹੋਈਆਂ। ਉਹ ਕਹਿੰਦੇ ਕਿਸ਼ਤੀਆਂ ਸਾਡੇ ਕੋਲ ਹੈਗੀਆਂ, ਸਾਨੂੰ ਉਹਦੇ ਚਲਾਉਣ ਲਈ ਸਾਡੇ ਕੋਲ ਤੇਲ ਹੈ। ਇਹੋ ਜਿਹਾ ਸਾਡੇ ਪ੍ਰਸ਼ਾਸਨ ਇਸ ਸਾਈਡ ਦਾ ਤੁਸੀਂ ਆਪ ਦੇਖ ਲਓ। ਉਹ ਕਿੰਨੇ ਕੁ ਜੋਗੇ ਹੋਣਗੇ, ਕਿੰਨੀ ਕੋ ਹੈਲਪ ਕਰ ਲੈਣਗੇ ਜਿਨ੍ਹਾਂ ਦੇ ਕੋਲ ਬੋਟ ਚਲਾਉਣ ਲਈ ਤੇਲ ਹੈ ਨਹੀਂ। ਉਹ ਕੀ ਇੱਥੇ ਹੈਲਪ ਕਰ ਲੈਣਗੇ? ਲੋ ਜੀ, ਤੁਸੀਂ ਦੇਖ ਸਕਦੇ ਹੋ ਜਿਹੜੇ ਵੀ ਕਹਿਣ ਡਿਆ ਵੀ ਅਸੀਂ ਐਨਡੀਆਰਐਫ ਦੀਆਂ ਟੀਮਾਂ ਇੱਥੇ ਅਵੇਲੇਬਲ ਕਰ ਚੁੱਕੇ ਹਾਂ, ਹਰੇਕ ਚੀਜ਼ ਅਸੀਂ ਕਰ ਚੁੱਕੇ, ਪਰ ਇੱਥੇ ਕੋਈ ਵੀ ਟੀਮ, ਕੋਈ ਵੀ ਹਜੇ ਅਮਲਾ, ਸਰਕਾਰੀ ਅਮਲਾ ਕੋਈ ਨਹੀਂ ਪਹੁੰਚਾ। ਤੁਸੀਂ ਦੂਰ ਦੂਰ ਤੱਕ ਦੇਖ ਸਕਦੇ ਹੋ ਪਾਣੀ ਮਿੰਟ ਮਿੰਟ ਤੇ ਵੱਧ ਰਿਹਾ ਹੈ ਸਾਰੇ ਪਾਸੇ। ਅੱਗੇ ਤੋਂ ਅੱਗੇ ਪਾਣੀ ਵੱਧ ਰਿਹਾ ਹੈ ਸਾਰੇ ਪਾਸੇ, ਤੇ ਬਹੁਤ ਵੱਡਾ ਨੁਕਸਾਨ ਹੋਣ ਦਾ ਅੱਗੇ ਵੀ ਖਦਸ਼ਾ ਹੈਗਾ। ਕਾਫੀ ਟਾਈਮ ਪਹਿਲਾਂ 88 ਦੇ ਵਿੱਚ ਇੱਥੇ ਹੜ੍ਹ ਆਇਆ ਸੀਗਾ ਜੀ। ਉਸ ਤੋਂ ਟਾਈਮ ਤੋਂ ਬਾਅਦ ਇਹ ਅੱਜ ਦੁਬਾਰਾ ਫੇਰ ਇਹ ਹਾਲ ਹੋਇਆ। ਪਰ ਇੰਨੇ ਸਾਲ ਦਾ 88 ਤੋਂ ਬਾਅਦ ਅੱਜ ਤੱਕ ਇਸ ਦਰਿਆ ਦੀ ਕੋਈ ਰਿਪੇਅਰ ਨਹੀਂ। ਇੰਨਾ ਇਹ ਸਾਡੇ ਪੰਜਾਬ ਦਾ ਹਾਲਾਤ ਆ। ਸਾਡੇ ਪੰਜਾਬ ਦਾ ਪ੍ਰਸ਼ਾਸਨ ਸਾਡੇ ਲਈ ਆਹ ਹੈਲਪ ਕਰਦਾ ਹੈ। ਉਹਨਾਂ ਨੂੰ ਕੁਛ ਨਹੀਂ। ਅੱਜ ਦੀਆਂ ਸਰਕਾਰਾਂ ਵੀ ਸਿਰਫ ਇਹੀ ਆਪਣਾ ਢਿੱਡ ਭਰਦੀਆਂ, ਉਹਨਾਂ ਲਈ ਕੁਛ ਨਹੀਂ। ਕੋਈ ਉਹਨਾਂ ਲਈ ਜ਼ਿਮੀਂਦਾਰ ਮਾਇਨੇ ਨਹੀਂ ਰੱਖਦਾ, ਕੋਈ ਉਹਨਾਂ ਲਈ ਗਰੀਬ ਗੁਰਬਾ ਨਹੀਂ ਮਾਇਨੇ ਰੱਖਦਾ। ਸਿਰਫ ਵੋਟਾਂ ਲਈ ਜਿੱਥੋਂ ਤੱਕ ਉਹ ਜਾ ਸਕਦੇ ਉਹ ਕਰ ਸਕਦੇ ਆ। ਉਹਨਾਂ ਤੋਂ ਵੋਟਾਂ ਲਈ ਜਿਹੜਾ ਮਰਜ਼ੀ ਉਹ ਕੰਮ ਕਰ ਸਕਦੇ ਹੋ, ਪੈਸੇ ਲਈ ਜੋ ਮਰਜ਼ੀ ਕਰ ਸਕਦੇ, ਪਰ ਕਿਸੇ ਗਰੀਬ ਦੇ ਲਈ ਉਹਨਾਂ ਨੂੰ ਕੁਛ ਵੀ ਨਹੀਂ ਹੈ। ਚਾਹੇ ਜ਼ਿਮੀਂਦਾਰ ਮਰ ਜਾਵੇ, ਚਾਹੇ ਗਰੀਬ ਗੁਰਬਾ ਮਰ ਜਾਵੇ, ਉਹਨਾਂ ਨੂੰ ਕੋਈ ਕਿਸੇ ਦਾ। ਇਹਦੇ ਮੋਰੇ ਕੋਈ ਸਿੱਖ ਜਥੇਬੰਦੀ ਜਾਂ ਕੋਈ ਗੁਰਦੁਆਰਾ ਸਾਹਿਬ ਦੇ ਕੋਈ ਪ੍ਰਬੰਧਕ ਦੇ ਵਿੱਚੋਂ ਕੋਈ ਲੋਕ ਆਏ ਨੇ ਜਿਹੜੇ ਉਹਨਾਂ ਨੂੰ ਕੋਈ ਹੈਲਪ ਦੀ ਲੋੜ ਵਾ, ਹੈਲਪ ਵਾਸਤੇ? ਹੁਣ ਇੱਥੇ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ, ਕੋਈ ਵੀ ਕਿਸੇ ਪਾਰਟੀ ਨਾਲ ਸੰਬੰਧਿਤ ਕੋਈ ਐਸਾ ਹੈ ਜਾਂ ਪੰਚਾਇਤ। ਇਹ ਲਗਭਗ ਪਾਣੀ ਹਜੇ ਮਿੰਟ ਮਿੰਟ ਤੇ ਵੱਧ ਰਿਹਾ ਨਾ, ਪਾਣੀ ਕਾਫੀ ਜ਼ਿਆਦਾ ਆ ਰਿਹਾ ਜੀ। ਤੁਹਾਡੇ ਸਾਹਮਣੇ ਆ ਮਿੰਟ ਦੇ ਵਿੱਚ ਇੱਥੇ ਦੇਖ ਲਓ ਕੀ ਬਣ ਗਿਆ। ਅਜੇ ਹੋਰ ਵੀ ਕਾਫੀ ਨੁਕਸਾਨ ਹੋਣ ਦਾ ਖਦਸ਼ਾ ਹੋਰ ਵੱਧ ਰਿਹਾ ਇਸ ਚੀਜ਼ ਨੂੰ ਲੈ ਕੇ, ਤੇ ਕਾਫੀ ਬੁਰੇ ਹਾਲਾਤ ਨੇ ਸਾਡੇ ਇਸ ਏਰੀਏ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਾਰੇ ਲੋਕਾਂ ਦਾ ਜਿਹੜੇ ਦੇ ਸਾਥ ਸਾਰੇ ਆ ਰਹੇ ਹੈਗੇ ਵੀ ਕੀ ਬਣਨਾ ਹੈਗਾ ਇੱਥੇ। ਤੁਹਾਨੂੰ ਦੂਰ ਤੱਕ ਦਿਖਾਉਂਦੇ ਆ ਵੀ ਪਾਣੀ ਕਿੰਨਾ ਵਾ। ਅੱਜ ਤੇ ਮੇਰੇ ਖੜੇ ਲਗਭਗ 2-3 ਇੰਚ ਪਾਣੀ ਵੱਧ ਚੁੱਕਿਆ ਹੈ। ਤੇ ਸਾਰੇ ਲੋਕ ਇਸ ਜਗ੍ਹਾ ਦੇ ਉੱਤੇ ਬਹੁਤ ਹੀ ਬੁਰਾ ਲੱਗ ਰਿਹਾ ਵੀ ਕੋਈ ਵੀ ਪ੍ਰਸ਼ਾਸਨ, ਕੋਈ ਵੀ ਲੋਕ ਇਸ ਜਗ੍ਹਾ ਤੇ ਪਹੁੰਚੇ ਨਹੀਂ ਹੈਗੇ ਵੀ ਜੋ ਕਿ ਪਹੁੰਚ ਕੇ ਇੱਥੇ ਕਿਸੇ ਦੀ ਹੈਲਪ ਕੀਤੀ ਜਾਵੇ। ਤੇ ਪਾਣੀ ਮਿੰਟ ਤੇ ਅੱਗੇ ਵੱਧ ਰਿਹਾ ਕਾਫੀ ਜ਼ਿਆਦਾ। ਤੁਹਾਨੂੰ ਹੁਣ ਥੋੜੀ ਜਿਹੀ ਇੱਕ ਨਿਗਾਹ ਮਾਰੋਨੇ ਆ ਲਗਭਗ ਸਾਰਾ ਏਰੀਆ ਸਾਡੇ ਜਿਹੜਾ ਤਲਵੰਡ ਰੋਡ ਆ ਉਹਦੇ ਨਾਲ ਲੱਗਦਾ ਆ। ਤੁਸੀਂ ਦੇਖ ਸਕਦੇ ਹੋ ਉਹ ਜਿੱਥੇ ਸਪੈਦੇ ਦੇਖ ਰਹੇ ਹੋ ਰੋਡ ਆ, ਤੇ ਉਧਰ ਰੋਡ ਦੇ ਨਾਲ ਪਾਣੀ ਸਾਰਾ ਇਧਰਲੇ ਪਾਸੇ ਪੂਰੇ ਖੇਤਾਂ ਦੇ ਵਿੱਚ ਆ ਚੁੱਕਾ ਹੈ। ਜੇਕਰ ਇਹਨਾਂ ਨੂੰ ਚੀਜ਼ਾਂ ਨੂੰ ਰੋਕਿਆ ਨਾ ਗਿਆ ਤੇ ਮੈਨੂੰ ਲੱਗਦਾ ਵੀ ਬੜੀ ਜਲਦੀ ਇਹ ਪਾਣੀ ਲਗਭਗ ਹੋਰ ਰੌਦਰ ਰੂਪ ਧਾਰਨ ਕਰਕੇ ਪਿੰਡਾਂ ਦੇ ਵਿੱਚ ਜਾ ਕੇ ਵੜ ਸਕਦਾ ਤੇ ਜਾ ਕੇ ਹੋਰ ਜਾਨੀ ਤੇ ਮਾਲੀ ਨੁਕਸਾਨ ਕਰ ਸਕਦਾ ਜੀ। ਸਾਨੂੰ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਹੈ ਜੀ, ਭਾਈ ਜਲਦੀ ਤੋਂ ਜਲਦੀ ਤੁਸੀਂ ਇਸ ਚੀਜ਼ ਨੂੰ ਕਰੋ। ਆਹ ਪਿੰਡ ਦਾ ਮੇਨ ਰੋਡ ਆ ਜਿਹੜਾ ਵੀ ਦਰਿਆ ਦੇ ਉੱਤੇ ਜਾਂਦਾ ਸੀਗਾ, ਜਿਹੜਾ ਹੁਣ ਇਸ ਟਾਈਮ ਪੂਰਾ ਪਾਣੀ ਵਿੱਚ ਡੁੱਬ ਚੁੱਕਿਆ ਜੀ। ਤੁਸੀਂ ਦੇਖ ਸਕਦੇ ਹੋ ਸਾਰੇ ਲੋਕ ਆਪੋ ਆਪਣੀਆਂ ਜ਼ਮੀਨਾਂ, ਆਪਣੀਆਂ ਫਸਲਾਂ ਦੇ ਲੈ ਕੇ ਬਹੁਤ ਹੀ ਪ੍ਰੋਜੈਸਿਵ ਨੇ। ਕਿ ਇੱਥੇ ਕੋਈ ਵੀ ਇੱਥੇ ਬੰਦਾ ਅਜੇ ਤੱਕ ਨਹੀਂ ਪਹੁੰਚਾ ਸਰਕਾਰੀ ਦਾ ਵੀ ਜਿਹੜਾ ਵੀ ਇਸੇ ਕਿਸੇ ਚੀਜ਼ ਬੰਦੇ ਦੀ ਹੈਲਪ ਕਰ ਸਕੇ। ਓਕੇ ਜੀ, ਤੁਹਾਨੂੰ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਉੱਤੇ, ਤੇ ਜਦ ਤੱਕ ਤੁਸੀਂ ਸਾਡੇ ਨਾਲ ਬਣੇ ਰਹੋ। ਅਸੀਂ ਤੁਹਾਨੂੰ ਹੋਰ ਅੱਗੇ ਵੀ ਜਿਹੜੇ ਹਾਲਾਤ ਖਰਾਬ ਨੇ ਉਹਨਾਂ ਦਾ ਤੁਹਾਨੂੰ ਜ਼ਿਕਰ ਕਰ ਸਕਿਆ। ਦੇਖੋ ਪਾਣੀ ਕਿੰਨੀ ਤੇਜ਼ੀ ਨਾਲ ਅੱਗੇ ਵੱਧ ਰਿਹਾ ਜੀ। ਆਹ ਰੋਡ ਦੇ ਉੱਤੇ ਪਾਣੀ ਹੈ ਜੀ,
ਆ ਰੋਡ ਕ੍ਰਾਸ ਕਰਕੇ ਖੇਤਾਂ ਵਿੱਚ ਪਾਣੀ ਅੱਗੇ ਜਾ ਰਿਹਾ। ਤੁਸੀਂ ਹੋਰ ਅੱਧੇ ਘੰਟੇ ਤੱਕ ਜੇ ਤੁਸੀਂ ਦੇਖੋਗੇ ਤਾਂ ਸਾਰਾ ਪਾਣੀ ਆ ਲਗਭਗ ਜਿੰਨਾ ਏਰੀਆ ਤੁਹਾਨੂੰ ਹਰਾ ਦਿਖ ਰਿਹਾ, ਮੈਨੂੰ ਲੱਗਦਾ ਸਾਰਾ ਪਾਣੀ ਨਾਲ ਡੁੱਬ ਜਾਣਾ ਜੀ। ਇੱਥੇ ਲੱਗ ਫਲੋਰ ਤੱਕ ਸਾਰੇ ਪਾਸੇ ਪਾਣੀ ਆ ਚੁੱਕਿਆ ਜੀ। ਤੇ ਸਾਡੀ ਅੱਗੇ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੇ ਵੀ ਅੱਗੇ ਆਪਣੇ ਸ਼ਾਹਕੋਟ ਏਰੀਆ ਦੇ ਵਿੱਚ ਜਾਂ ਹੋਰ ਉੱਧਰ ਜਿਹੜੇ ਪਾਕਿਸਤਾਨ ਦੇ ਲਾਗੇ ਜਿਹੜੇ ਨੀਵੇਂ ਪਿੰਡ ਹੈ ਉਹਨਾਂ ਨੂੰ ਹੈਗਾ ਵੀ ਤੁਸੀਂ ਜਲਦੀ ਤੋਂ ਜਲਦੀ ਆਪੋ ਆਪਣੇ ਸਮਾਨ ਨੂੰ ਸਾਂਭ ਸਕਦੇ ਹੋ, ਸੰਭਾਲ ਕੇ ਆਪਣੇ ਵੀ ਸੁਰੱਖਿਅਤ ਥਾਵਾਂ ਤੇ ਜਾਓ। ਕਿਉਂਕਿ ਕੱਲ ਰਾਤੀ ਸਾਨੂੰ ਕਾਫੀ ਮੈਸੇਜ ਪਾਕਿਸਤਾਨ ਤੋਂ ਵੀ ਆਉਂਦੇ ਸੀਗੇ ਵੀ ਥੈਂਕ ਯੂ, ਤੁਸੀਂ ਸਾਨੂੰ ਅਗਾਹ ਕਰ ਰਹੇ ਹੋ ਇਸ ਚੀਜ਼ਾਂ ਤੋਂ ਲੈ ਕੇ। ਤੇ ਸਾਡਾ ਫਰਜ਼ ਬਣਦਾ ਵੀ ਤੁਹਾਨੂੰ ਅਸੀਂ ਨਿਕਲਦੀ ਹਰੇਕ ਚੀਜ਼ ਤੋਂ ਤੁਹਾਨੂੰ ਅਗਾਹ ਕਰੀਏ। ਤੇ ਪਲੀਜ਼ ਤੁਸੀਂ ਸਾਰੇ ਅਲਰਟ ਰਹੋ। ਸਾਨੂੰ ਕਦੀ ਵੀ ਕਿਸੇ ਬੰਦੇ ਦੀ ਲੋੜ ਪੈ ਸਕਦੀ ਹੈ, ਕਿਉਂਕਿ ਇੱਥੇ ਹਾਲਾਤ ਜ਼ਿਆਦਾ ਬੱਤਰ ਹੋਣ ਦੇ ਕਾਰਨ, ਕਿਉਂਕਿ ਪ੍ਰਸ਼ਾਸਨ ਦਾ ਤਾਂ ਮੈਨੂੰ ਲੱਗ ਨਹੀਂ ਰਿਹਾ ਵੀ ਕੋਈ ਵੀ ਇੱਥੇ ਅਮਲਾ ਜਾਂ ਕੋਈ ਵੀ ਲੋਕ ਇੱਥੇ ਪਹੁੰਚਣਗੇ। ਤੇ ਇੱਥੇ ਆਪਾਂ ਨੂੰ ਹੀ ਖੜ ਕੇ ਨਾਲ ਹੋ ਕੇ ਸਾਰਾ ਕੰਮ ਕਰਨਾ ਪੈਣਾ। ਤੇ ਪਲੀਜ਼ ਸਾਰੇ ਜਾਣੇ ਆਪੋ ਆਪਣੇ ਤਿਆਰੀ ਰੱਖੋ ਤੇ ਕਦੇ ਵੀ ਆਪਾਂ ਨੂੰ ਇੱਥੇ ਆਉਣ ਦੀ ਲੋੜ ਪੈ ਸਕਦੀ ਹੈ, ਲੰਗਰ ਦੀ ਲੋੜ ਪੈ ਸਕਦੀ ਹੈ, ਹਰੇਕ ਸਮਾਨ ਦੀ ਲੋੜ ਪੈ ਸਕਦੀ ਹੈ। ਤੇ ਪਲੀਜ਼ ਤੁਸੀਂ ਸਾਰੇ ਜਾਣੇ ਲੋਕ ਇਹਨਾਂ ਨੂੰ ਉਹ ਚੀਜ਼ ਕਰੋ। ਓਕੇ ਜੀ, ਸਤਿ ਸ਼੍ਰੀ ਅਕਾਲ।